हेलो गाइस, गुड मॉर्निंग एवरीवन। आई होप तो सब वधिया होवोगे, चढ़दी कला विच होवोगे। वाहिगुरु जी की यही अरदास है, खुश रहो। अज बहुत ही वधिया दिन है। मैं भी देखा सी फतेह सिंह ने एक बहुत ही फेवरेट सीरियल है जेठाला तारक मेहता, तो उहदे विच दस रहे सी अज है 28 तरीक नूं हसदे रहो हसो ते हसाओ दिवस अज उन्होंने मनाउणा आ। तो मैं उही डिस्कस करने वास्ते छोटे जे ब्लॉग बना रही हाँ, क्योंकि जिंदगी विच हसना एक बहुत वधिया मेडिसन है। क्योंकि जे तुसी कहिंदे हसदे रहिंदे ना, तुसी स्वस्थ रहोगे, खुश रहोगे, रहन नाल तुहाडियां सारियां मांसपेशियां ब्लड सर्कुलेशन बहुत वधिया होएगा और तुहाडी बॉडी नूं बहुत ही रिलैक्स फील होएगा। इस करके हसना सेहत लई बहुत जरूरी है। कोशिश करिया करो इदां दीआं छोटी छोटियां खुशियां लभदे रहिया करो, जिन्हां तुहानूं खुशी मिले और फेस से स्माइल आवे। इतना देखो जी, ढिल्लो साहब जी, मेरे वालों तुम सारे प्यार भरी सत श्री अकाल। चलती करा चलो कुछ रहो, हसो हसाओ मनाओ। ओके, चार ये पंजाबियों ने तो चाह नहीं लै डुबिया जो देखो चाह कर लगे चाह इन्हों चाह चाह चढ़िया। किधर किधर बारिश हो रही है, साढ़े तो इधर हो रही है सवेर की। चाह पीण लै सुस्ती ना पवे, नहीं तो नींद आन रही। अच्छा, सौण नू दिल करदा पिया। ਮਹੀਨਾ ਹੈਗਾ ਸੌਣ ਦਾ, ਨਾਲੇ ਹੈਗੀ ਪੈਂਦੀ ਹੈ ਨਿੱਕੀ ਨਿੱਕੀ ਕਣੀ, ਤੇ ਯਾਦ ਆ ਜਾਂਦੇ ਆ, ਯਾਦ ਆ ਜਾਂਦੇ ਆ। ਦੱਸੋ, ਹਿੰਟ ਤਾਂ ਮੈਂ ਤੁਹਾਨੂੰ ਦੇ ਦਿੱਤਾ, ਦੱਸੋ ਖੀਰ ਪੂੜੇ। ਕਿਉਂਕਿ ਸੌਣ ਦੇ ਵਿੱਚ ਇਹ ਬਹੁਤ ਫੇਮਸ ਹੈ। ਇੱਕ ਬਰਸਾਤ ਪੈਂਦੀ ਹੋਵੇ ਔਰ ਘਰ ਵਿੱਚ ਬਣਨ ਖੀਰ ਪੂੜੇ, ਮੈਨੂੰ ਤਾਂ ਖੁਸ਼ਬੂ ਆ ਰਹੀ ਹੈ ਕਿਸੇ ਦੇ ਘਰ ਬਣਦੇ ਪਏ। पौने 8 बजे शुरू हुई है, पहला तो 3 मिंट सी बट बाद चराटा चंगा पै हटिया, बट हजे भी थोड़ा थोड़ा है। बाकी मैं तुहानू बाहर जाके दिखाने किदां दा पानी पानी इकट्ठा किया। देखो साढ़े लग गया छप्पड़, देखो कि दूर तक छप्पड़ लगा, वंडरलैंड बनाता इतने। प्रीत चाह का आनंद लेंदी हुई ठंडे ठंडे मौसम दे विच, अकौली दे विच ने रोटी चाह का आनंद लेंदी हुई है। सही है, चलो आनंद चाह का तुम ठंडे ठंडे मौसम दे विच। नाश्ता किन्नी वारी? दूजी वारी कि तीजी वारी? दूजी वारी, मॉर्निंग दा दूजी वारी। ठीक है, इन नाश्ता नहीं कह सकते, ढिड भर लग गया क्योंकि एक फतेह दे नाल हो जांदा, फिर उस तो बाद एक सारी फैमिली दे नाल हो जांदा। अता तीजी वारी हो गया, फैमिली दे नाल ही गया, वो सारे अंदर कर रहे, मैं दुकान ते लेके आ गई हां। अच्छा, हां हम तीसरी वारी करना भी जो तुहाडे नाल, वो तो 3 बजे, वो फिर दोपहर का नाका हो गया ना लंच। मतलब मैं किसी ने नाराज नहीं ना करती, मैं कहती हूँ जो आवे सो राजी जावे। ठीक है, आ भी खा रहे हैं। ओके, देखो जी सारिया सारिया गलियां भरिया पई, पानी ना डुबिया पई, कहते जलंधर से मीह नहीं पैंदा, इको मीह च काम करता ने।
ਮੈਂ ਗਈ ਸੀ ਮਾਰਕੀਟ ਤੇ ਆਪਣੇ ਤਾਂ ਇੱਥੇ ਫਿਰ ਵੀ ਸਾਡੇ ਇੱਥੇ ਤਾਂ ਬਾਰਿਸ਼ ਪੈ ਕੇ 1 ਘੰਟੇ 'ਚ ਹਟ ਗਈ ਤੇ ਪਾਣੀ ਹੁਣ ਤੱਕ ਸੁੱਕ ਸੱਕ ਵੀ ਗਿਆ ਬਟ ਜਿਹੜਾ ਬਾਜ਼ਾਰ ਵਿੱਚ ਪਾਣੀ ਔਰ ਚਿੱਕੜ ਸੀ ਵਾਪਰੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਔਰ ਕੁਛ ਕਲਿੱਪ ਦਿਖਾਉਂਗੀ ਪਾਣੀ ਦੇ ਬਹੁਤ ਹੀ ਜਲੰਧਰ ਪੂਰਾ ਡੁੱਬਿਆ ਪਿਆ ਸੀ ਪਾਣੀ ਨਾਲ ਦਾ ਤੇ ਫਿਰ ਬਾਜ਼ਾਰ ਵਿੱਚ ਕੰਮ ਸੀਗਾ ਫਤਿਹ ਲੈਣ ਗਈ ਸੀ ਗਿਫਟ ਕਿਉਂਕਿ ਫਤਿਹ ਦਾ ਹੈਗਾ 30 ਜੁਲਾਈ ਨੂੰ ਬਰਥਡੇ ਸਾਰਿਆਂ ਨੇ ਉਹਨੂੰ ਬਰਥਡੇ ਵਿਸ਼ ਕਰਨੀ ਹੈ ਤੇ ਬਹੁਤ ਸਾਰੀਆਂ ਦਿਓ ਦੁਆਵਾਂ ਔਰ ਵਿਸ਼ਿਸ਼ ਕਰਿਓ ਕਿ ਵਾਹਿਗੁਰੂ ਜੀ ਉਹਦੀਆਂ ਲੰਮੀਆਂ ਉਮਰਾਂ ਕਰਨ ਤੰਦਰੁਸਤ ਰਹੇ ਖੁਸ਼ ਰਹੇ ਤੇ ਬਸ ਤੁਹਾਡੇ ਸਭ ਦਾ ਆਸ਼ੀਰਵਾਦ ਬਣਿਆ ਰਹੇ ਫਤਿਹ ਤੇ ਏਦਾਂ ਹੀ ਅਸੀਂ ਹੱਸਦੇ ਵੇ ਖੇਡਦੇ ਡੇਲੀ ਵਲੌਗ ਬਣਾਉਂਦੇ ਰਹੀਏ ਉਹਦੇ ਨਾਲ ਤੇ ਫਤਿਹ ਨੇ ਕਾਫੀ ਟਾਈਮ ਤੋਂ ਮੈਂ ਤਾਂ ਡਿਮਾਂਡ ਕੀਤੀ ਸੀ ਇੱਕ ਗਿਫਟ ਦੀ ਤੇ ਅੱਜ ਉਹ ਸਪੈਸ਼ਲੀ ਮੈਂ ਲੈ ਕੇ ਆਈ ਹਾਂ ਬਟ ਮੈਂ ਤੁਹਾਨੂੰ ਇਸ ਲਈ ਵੀਡੀਓ ਨਹੀਂ ਉਹਦੀ ਬਣਾਈ ਕਿਉਂਕਿ ਮੈਂ ਉਹਦੇ ਲਈ ਸਰਪ੍ਰਾਈਜ਼ ਰੱਖਿਆ ਆ ਤੇ ਹਜੇ ਉਹਨੂੰ ਦੱਸਣਾ ਨਹੀਂ ਹੈਗਾ ਅਸੀਂ ਦੱਸਾਂਗੇ 30 ਜੁਲਾਈ ਨੂੰ ਹੀ ਕਿਉਂਕਿ ਮੈਂ ਉਹਦੇ ਜਿਹੜੇ ਨਾ ਉਸ ਚੀਜ਼ ਨੂੰ ਲੈ ਕੇ ਐਕਸਾਈਟਮੈਂਟ ਆ ਔਰ ਉਹਨੂੰ ਉਹਦਾ ਜਿਹੜਾ ਫੇਸ ਆ ਉਸ ਦਿਨ ਇੰਪਰੈਸ਼ਨ ਹੋਣੇ ਨਾ ਉਹ ਦੇਖਣਾ ਚਾਹੁੰਦੀ ਕਿੱਦਾਂ ਦੇ ਆ ਉਹਦੇ ਮਤਲਬ ਬਸ ਇਹ ਚੀਜ਼ ਕੈਚ ਕਰਨਾ ਚਾਹੁੰਦੀ ਹਾਂ ਇਸ ਕਰਕੇ ਮੈਂ ਨਹੀਂ ਬਣਾਈ ਮੈਂ ਕਿਹਾ ਜੇ ਮੈਂ ਵੀਡੀਓ ਬਣਾਈ ਉਹਨੇ ਪਹਿਲਾਂ ਵੀਡੀਓ 'ਚ ਦੇਖ ਲੈਣਾ ਕਿ ਮੈਂ ਗਿਫਟ ਉਹਦੇ ਲਈ ਕੀ ਲੈ ਕੇ ਆਈ ਹਾਂ ਇਸ ਕਰਕੇ ਨਹੀਂ ਵਿੱਚ ਸ਼ਾਰਟ ਨਹੀਂ ਲਏ ਵੀਡੀਓ ਦੇ ਉਹਦੇ ਗਿਫਟ ਦੇ ਅਤੇ ਹੁਣ ਅਸੀਂ ਦਿਖਾਵਾਂਗੇ 30 ਨੂੰ ਫਿਰ ਤੁਹਾਨੂੰ ਵੀ ਤੁਸੀਂ ਵੀ ਦੇਖਿਓ ਅਤੇ ਦੱਸਿਓ ਕਿੱਦਾਂ ਦਾ ਲੱਗਾ ਮੇਰਾ ਗਿਫਟ ਹੋਰ ਸਭ ਠੀਕ ਹੈ ਬਾਰਿਸ਼ ਬਾਰੇ ਸਾਰਿਆਂ ਨੇ ਕਮੈਂਟ ਜ਼ਰੂਰ ਕਰਨਾ ਕਿ ਕਿੰਨਾ ਕਿੰਨਾ ਦੇ ਬਾਰਿਸ਼ ਪਈ ਔਰ ਥੋੜ੍ਹੀ ਜਿਹੀ ਕਈਆਂ ਦੇ ਤਾਂ ਥੋੜ੍ਹੀ ਦੇਰ ਪੈ ਕੇ ਹਟ ਗਈ ਹੋਣੀ ਪਤਾ ਨਹੀਂ ਕਈਆਂ ਦੇ ਪਈ ਨਹੀਂ ਹੋਣੀ ਇਹ ਵੀ ਨਹੀਂ ਪਤਾ ਹੈਗਾ ਪਰ ਸਾਡੇ ਤਾਂ ਇੱਥੇ ਬਹੁਤ ਪਈ ਸੀ ਚਲੋ ਆ ਜਾਓ ਚਲੀਏ ਹੁਣ ਫਤਿਹ ਨੂੰ ਸਕੂਲੋਂ ਲੈਣ ਹੁਣ ਹੋ ਗਿਆ ਫਤਿਹ ਦੇ ਸਕੂਲ ਦਾ ਟਾਈਮ ਮਿਲਦੇ ਹਾਂ ਫਿਰ ਫਤਿਹ ਨੂੰ ਲਿਆ ਕੇ ਲੰਚ ਤੋਂ ਬਾਅਦ ਸ਼ਾਮ ਦੇ ਵੱਜ ਗਏ ਨੇ 5 ਸਾਡੀ ਟੀ ਬ੍ਰੇਕ ਤੋਂ ਬਾਅਦ ਹੁਣ ਅਸੀਂ ਹੋਏ ਹਾਂ ਫ੍ਰੀ ਮੈਂ ਤਾਂ ਫਤਿਹ ਸਿੰਘ ਆ ਗਏ ਨੇ ਫਤਿਹ ਸਿੰਘ ਜੀ ਹਾਂਜੀ ਕੋਈ ਸਤਿ ਸ਼੍ਰੀ ਅਕਾਲ ਨਮਸਤੇ ਕੋਈ ਅਦਾਬ ਕੁਛ ਹੈ ਨਹੀਂ ਆਪਣੇ ਕੋਲ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਹਾਂ ਆਪਾਂ ਕਿੱਥੇ ਆਏ ਅੱਜ ਕੋਠੇ ਤੇ ਕੀ ਕਰਨਾ ਹੈ ਖੇਲਣ ਚਲੋ ਫੇ ਫਤਿਹ ਸਿੰਘ ਕਹਿੰਦਾ ਕੋਠੇ ਤੇ ਜਾਣਾ ਹੈ ਫੁੱਟਬਾਲ ਖੇਲਣ ਮੈਂ ਕਿਹਾ ਚਲੋ ਫੇ ਚਲੀਏ ਕੱਲ ਦਾ ਜਿੱਦ ਕਰਦਾ ਸੀ ਮੈਂ ਕਿਹਾ ਚੱਲਾਂਗੇ ਕੱਲ ਨੂੰ ਕਿਹਾ ਸੀ ਕੱਲ ਚੱਲਾਂਗੇ ਫੇ ਅੱਜ ਇਹ ਤਿਆਰ ਹੋ ਗਿਆ ਮੈਂ ਕਿਹਾ ਚਲਾਓ ਚਲੀਏ ਖੇਡਣ ਹਾਂਜੀ ਅਸੀਂ ਲੱਗੇ ਹੁਣ ਫੁੱਟਬਾਲ ਦਾ ਮੈਚ ਲਗਾਉਣ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਸਾਰਿਆਂ ਨੂੰ ਲੈ ਕੇ ਆਮਰੇ ਹਾਂ ਚਲੋ ਲੈਟਸ ਗੋ ਮਾਂ ਪਿੱਛੇ ਤਾਂ ਮੈਂ ਆਉਂ ਓਏ ਆ ਗਿਆ ਮੰਮਾ ਪਿੱਛੇ ਨੂੰ ਧੋ ਨਾ ਦੋਸਤਾ ਮੰਮੀ ਹਾਰ ਚੁੱਕੀ ਹੈ ਕੁਛ ਕਰ ਰਹੇ ਨੇ ਲਾਈਨ ਲਗਾ ਕੇ ਪਤਾ ਨਹੀਂ ਹੁਣ ਇਹ ਕਿਹੜਾ ਗੋਲ ਬਣਾਉਣਾ ਜਾ ਰਹੇ ਨੇ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ ਗੋਲ ਬਟ ਬਾਕੀ ਦੇਖਦੇ ਹਾਂ ਕੀ ਕਰਦਾ ਹੁਣ ਸਾਹ ਵੀ ਚੜ ਗਿਆ ਇੰਨੀ ਛੇਤੀ ਖਾ ਪੀ ਲਿਆ ਕਰੋ ਕੁਛ ਸਾਹ ਛੜੇ ਨਾ ਚੜੇ ਬਸ ਆ ਹੈ ਜੀ ਅੱਜ ਕੱਲ੍ਹ ਦੇ ਜਵਾਕਾਂ ਦਾ ਹਾਲ ਕੰਮ ਹੋਇਆ ਨਹੀਂ ਤਾਂ ਸਾਹ ਇੱਦਾਂ ਚੜ ਗਿਆ ਜਿੱਦਾਂ ਪਤਾ ਨਹੀਂ ਕਿੰਨਾ ਕੁ ਭਾਰ ਢੋ ਲਿਆ ਇਹਨਾਂ ਨੇ
ਇਦਾਂ ਖੇਡਦਾ ਰਹਿੰਦਾ ਫਿਰ। ਵਾਹ ਵਾਹ ਵਾਹ, ਲੱਗੀ ਨੀ ਲੱਗੀ ਨੀ। ਫਤਿਹ ਸਿੰਘ ਫੁੱਟਬਾਲ ਵੀ ਖੇਡ ਲਏ, ਇਕੱਲੇ ਵੀ ਖੇਡ ਲਏ, ਹੁਣ ਬੋਲਦੇ ਆ ਪਕੜ ਪਕੜਾ ਹੀ ਖੇਡਣਾ। ਇਹਨੇ 10 ਮਿੰਟ ਚ ਪਤਾ ਨੀ ਕਿੰਨਾ ਕੁਛ ਖੇਡ ਲੈਣਾ ਹੁੰਦਾ ਆ, ਇਸ ਲਈ ਅਸੀਂ ਹੁਣ ਲੱਗੇ ਪਕੜਨ ਪਕੜਾ ਹੀ ਖੇਡਣ। ਦੇਖ ਲਾ ਆਪ ਕੀ ਫੋਟੋ ਐਡਿਟਰ ਹੈ ਕੀ ਮਮਾ ਜੀ। ਫਤਿਹ ਸਿੰਘ ਥੱਕ ਗਏ ਨੇ, ਹੁਣ ਬਹਿ ਗਏ ਨੇ ਫੁੱਟਬਾਲ ਤੇ। ਲੋਕ ਅੱਜ ਦਾ ਵਲੌਗ ਯਹਾਂ ਤੱਕ ਹੀ ਥਾ, ਇਸ ਵੀਡੀਓ ਕੋ ਸ਼ੇਅਰ ਕਮੈਂਟ ਜ਼ਰੂਰ ਕਰਨਾ, ਔਰ ਤਬ ਅਗਲੀ ਵੀਡੀਓ ਕੇ ਲਿਏ ਬਾਏ ਬਾਏ, ਮਿਲਤੇ ਹਾਂ ਫਿਰ ਨੈਕਸਟ ਵਲੌਗ ਮੇਂ, ਬਾਏ ਬਾਏ। ਗੱਲ ਦਿਲ ਚ ਬਿਠਾ ਲਈ ਚੰਨ ਵੇ, ਜਲੰਧਰ ਵਾਲੇ ਵੀ ਨਹੀਂ ਉਹ ਸੌਖੇ ਮਿਲਦੇ।